हाँ जी सत श्री अकाल पंजाबीओ, की हाल चाल है? ठीक ठाक उम्मीद सारे ठीक ठाक होवोगे। तुहाडा सारिआं दा बहुत बहुत ज़्यादा स्वागत किया जाता तुहाडे अपने यूट्यूब चैनल पर। बाबा जी पिछली वीडियो सी, वीडियो पता नहीं ब्लॉग सीगा जो भी सीगा, मतलब सारे उन्होंने कहिंदे तां ब्लॉग ही हुंदे आ। आपां वीडियो जिहड़ी पाई सी ते बड़ा ज़्यादा इज्जत माण कीता, ओए होए होए काम कराता। किसे दी बेइज्जती कीती सी तूं? बेइज्जती नहीं, गल्लां सच्चियां सीगियां, कईआं नूं कौड़ियां लगियां ते जिद्दां वी सीगा चलो वधिया सारिआं ने सपोर्ट ही कीता। ते मैं अज्ज वी आपां बड़े घैंट टॉपिक ते आपां आए आ, कोई वधिया ही गल्लबात होऊगी, नाले आपां चलदे आ। टॉपिक तां दस दो पहलां। टॉपिक इही आ वी जिहड़े ब्लॉगर जिहड़े कहिंदे ने, जिद्दां मैं वीडियो पा देनी कोई वी ब्लॉग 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 का कोई सेंस तो बननी चाहिए भी कि ब्लॉग पाउन डे आ। इदा जिदा खड़ के 10 मिनट की जिदा क्लिप पाती ब्लॉग ब्लॉग यार ਆਪਾਂ ਗੱਲ ਕਰ। ਸਭ ਤੋਂ ਪਹਿਲਾਂ ਫੁਕਰੀ ਤੋਂ ਸਟਾਰਟ ਕਰਦੇ ਆਪਾਂ। ਫੁਕਰੀ ਤੋਂ ਸਟਾਰਟ ਕਰਨਾ ਕਿਉਂਕਿ ਇਦਾਂ ਹੀ ਫੁਕਰੀ ਦੇ ਨਾਲੇ ਗੱਡੀ ਸਟਾਰਟ ਹੋ ਜਾਊਗੀ, ਨਾਲੇ ਫੁਕਰੀ ਸਟਾਰਟ, ਨਾਲੇ ਗੱਡੀ ਸਟਾਰਟ ਹੋ ਜਾਊਗੀ ਜੇ ਤੁਹਾਡੀ ਫੁਕਰੀ ਵੱਜੀ ਨਾ। ਫਿਰ ਮੈਂ ਕਿਹਾ ਵੱਜੂਗੀ, ਕੱਟ ਕੱਟ ਕੇ ਕਲਿੱਪ ਲਾ ਦਾਂਗੇ। ਠੀਕ ਆ ਓਏ ਆਏ ਚਲੋ ਜੀ। ਇਹ ਗੱਲ ਕਹਾਂ, ਅੱਜ ਕੱਲ ਤਾਂ ਲੋਕੀ ਟਰੈਕਟਰ ਸਟਾਰਟ ਕਰ ਲੈਂਦੇ ਰਿਮੋਟ ਤੋਂ। ਨਹੀਂ ਕੋਈ ਚੱਲਦਾ, ਬਾਕੀ ਆਪਾਂ ਗੱਡੀ 'ਚ ਬਹਿ ਕੇ ਗੱਲ ਕਰਦੇ ਆ ਕੀ ਕੁਝ ਚੱਲਦਾ ਤੇ ਕਿੱਦਾਂ ਚੱਲਦਾ। ਮਤਲਬ ਅੱਜ ਤੂੰ ਬਲੌਗਰਾਂ ਦੀ ਖੇ ਕਰਨੀ ਆ। आप यार गड्डी दे किसे दे नाल ओए भी चेंज करा के लियाउने आ। मैं फिर बलॉगर वाली गल कर गया। मैं पहली गल दस दवां, मैं भावें शकल नहीं दिखाना, शायद तुसीं मेरी आवाज़ तो पछाणदे होवोंगे। मेरा नाम हैगा रविंदर सिंह शेरगिल और फारवी शेरगिल। ओ वाहेगुरु। हाँ जी, बाहर ना लाइसेंस बनाउण लगे ट्रक का, मैं अप्लाई किया नाल ही ओदी धक्के नाल चल गया मैं। मैनू उन्होंने कहते पुछिया भी, मतलब कहते तुसीं पहलों भी ट्रक चलाया इंडिया विच भी? जिदा मेरा दूजा एक्सपीरियंस तां मेरे लाइसेंस का 15 साल का सीगा, ओह जिदा होर भी हुंदा, कहिंदे ट्रक चलाया जाने की ड्राइवरी का की एक्सपीरियंस है। मैं क्या जितों मैं गड्डी कढ़ लैना अपने घरों, उतों का मैं क्या तुम भी नहीं कढ़ सकते, तो लाइना चला गिजे हो। इन्नी मेरे तो इंप्रेस हुई ना, कहती गैट आउट बस भी आ गया मैं। मैं क्या तुम कोई वधिया गल दसो, गल गल इदा है बाबे, ये बस लव यू सारे दिलों रिस्पैक्ट आ, जिन्होंने रिस्पैक्ट मिलने लगी वह भी लै लियो हूँ, क्योंकि रिस्पैक्ट देना फर्ज आ। जरूरी नहीं गा कि रोस्टर ही बलॉगर नू रोस्ट करे, जे कुछ तुहानूं गलत दिसदा मतलब किते ते ओ फिर बलॉगर भी बंदा दस सकदा। तुहानूं बाकी पता ही आ भी कुछ भी अपना कंसैप्ट तां हुंदा नेगा इस करके, पर आह गल जरूरी आ भी ऐसा होया नहीं है कदों कदे मारा टर्न में जदे गड्डी गुरु करे रुके बिना लंघी गोरीए, ते आही गल गब्बरू दी चंगी कोरीए। भावें हुण कोई सोच लवे कैमरे ते आउण वास्ते करदे, पर फिर मत्था मत्था बाहरों बाहरों टेकी दा अंदरों टेकी दा जरूर आ। ते जी सब तो पहलों मैं गल करनी चाहुंदा पिछले ब्लॉग बारे, ते पिछले ब्लॉग बारे मेरा ब्लॉग सीगा पिछला थोड़े दिन पहलों वाला, ते उत्ते ना यही गल कीती सी किसे भतीज दी, भतीज कोई होर सीगा, लोकी एसटीमेट ला गए खरे गगन लाली की गल हो रही है, गगन लाली की गल नहीं हो रही, बेशक वह भतीज कहना उन्हूं मैं, पर उहदी गल नहीं हो रही सी, ना सुनेहा लाली की गल हो रही सी, पर लोकी कई है ना सुनेहा दे अकाउंट ते जाके गलत कमेंट करन लग पए जां कुछ भी, है ना वह कुड़ी का फोन आया कि इदां कमेंट कराउंदे आ वीरे तुसीं कुछ किया, मैं कहा नहीं तेरे बारे तो नहीं गल कीती, तो बाकी जे गल करनी सीधी कर देनी, पर उन्हां बारे कोई गल नहीं कीती सी, वो होर भतीज सीगा, ते ना यार कुड़ी दे थले कमेंट ना करिया करो इदां दे, ते उन्हां दी आपसी गल आ, आपस च निजिठण है ना, आपसी गल उह च आपां की कर सकदे, जो आपां कर सकदे जिहदे बारे मैं बोलना चाहुंदा वह भी सुन लो, जां जिहदे बारे गुरवी वीरा बोलना चाहुंदा वह भी सुन लो, है ना उहनूं कमेंट ना करो क्योंकि उहदे बारे मैं गल नहीं कीती, थंबनेल च पिक भी उहदी तां ही लाई आ कि उन्हां बारे कोई गल नहीं अज्ज। ਤਾਨੂੰ ਬੰਦੇ ਦੀ ਨਵੀਂ ਲੁੱਕ ਦਿਖਾ ਦਈਏ। ਹਾਂਜੀ ਸਤਿ ਸ਼੍ਰੀ ਅਕਾਲ ਪੰਜਾਬੀਓ, ਤੇ ਗੱਲ ਇਦਾਂ ਆ ਕਿ ਯਾਰ ਗਗਨ ਲਾਲੀ ਜਾਂ ਸੁਨੇਹਾ ਕਟਿਆਲ ਉਹਨਾਂ ਬਾਰੇ ਸਾਡਾ ਕੋਈ ਵਿਚਾਰ ਨਹੀਂ ਸੀ, ਨਾ ਉਹਨਾਂ ਬਾਰੇ ਬੋਲੇ ਸੀ ਅਸੀਂ ਕਿ ਹੋਰ ਭਤੀਜ ਬਾਰੇ ਬੋਲੇ ਸੀ, ਤੇ ਲੋਕੀ ਉਹਨਾਂ ਨੂੰ ਗਲਤ ਕਮੈਂਟ ਕਰਨ ਲੱਗ ਪਏ, ਉਹ ਗੱਲ 'ਚ ਗਲਤ ਆ, ਪਹਿਲਾਂ ਗੱਲ ਪੁੱਛ ਲਿਆ ਕਰੋ ਕਿਉਂਕਿ ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ, ਸੁਨੇਹਾ ਦੀ ਵੀ ਕੋਈ ਗਲਤੀ ਨਹੀਂ, ਗਗਨ ਦੀ ਵੀ ਕੋਈ ਗਲਤੀ ਨਹੀਂ, ਕਈ ਵਾਰ ਇਦਾਂ ਦਾ ਸਮਾਂ ਆਉਂਦਾ ਨਾ ਟਾਈਮ ਮਾੜਾ ਜਾਂਦਾ ਬੰਦੇ ਨਾਲ ਹੋ ਜਾਂਦੀ ਗਲਤੀ, ਚਲੋ ਕੋਈ ਨਾ ਉਦਾਂ ਵੀ ਨਿਆਣੇ ਸੀਗੇ ਗਲਤੀ ਹੋ ਗਈ, ਤੁਸੀਂ ਇੱਦਾਂ ਕਿਸੇ ਨੂੰ ਗਲਤ ਕਮੈਂਟ ਨਾ ਕਰਨ ਲੱਗ ਪਿਆ ਕਰੋ, ਤੇ ਸਾਡੇ ਨਾਂ ਦੇ ਨਾਲ ਮਸ਼ਹੂਰ ਹੋਈ ਤੂੰ ਇਦਾਂ ਦੇ ਗਲਤ ਕਮੈਂਟ ਨਾ ਕਰ, ਮੈਂ ਕਮੈਂਟ ਰੀਡ ਕੀਤੇ ਉਹਦਾ ਫੋਨ ਵੀ ਆਇਆ ਕਿ ਬਾਕੀ ਚਲੋ ਛੱਡੋ ਗੱਲ, ਬਾਕੀ ਇਹ ਬਾਕੀ ਹੋਰ ਬਲੌਗਰਾਂ ਦੀਆਂ ਗੱਲਾਂ ਕਰਨੀਆਂ ਥੋੜੀਆਂ ਜੀ, ਬਾਕੀ ਗੱਲ ਇਦਾਂ ਹੋਰ ਬਲੌਗਰਾਂ ਦੀ ਗੱਲ ਛੱਡੋ, ਸਾਡੇ ਨੇ ਬਲੌਗਰ ਦੀ ਗੱਲ ਸੁਣ ਲਓ, ਮੇਰੀ ਕਾਹਤੇ ਕਰਨ ਲੱਗ ਪਿਆ ਬਾਬਾ ਜੀ, ਗੱਲ ਇਹ ਆ
फॉर्चुनर 2010-11 तो लई हुई है ब्लॉग इन्हें हुण पाउणे शुरू कीते आ। मेरा भरा जिहदे जिहदे मन च इन्ना क हैगा आ पढ़ाई छड्ड के ब्लॉगिंग वल नूं आई जांदे आ। हां सच है, एक गल मैं दसणी चाहुंदा, एक प्लस 2 दा मुंडा सीगा ਉਹ ਆਪਣਾ ਪ੍ਰੈਕਟੀਕਲ ਛੱਡ ਕੇ ਮੇਰੇ ਨਾਲ ਬਲੌਗ ਬਣਾਉਣ ਆਇਆ। ਮੈਂ ਕਿਹਾ ਵੀਰੇ ਕਿਉਂ? ਕਹਿੰਦਾ ਮੈਂ ਵੀਰੇ ਗਾਂ ਸੋਚਿਆ ਹੋਇਆ ਬਲੌਗ ਬਣਾਉਣਾ, ਬਲੌਗਿੰਗ ਕਰਨੀ। ਮੈਂ ਕਿਹਾ ਵੀਰੇ ਚਲੋ ਠੀਕ ਹੈ, ਪਹਿਲਾਂ ਤਾਂ ਮੈਂ ਉਹਨੂੰ ਸਮਝਾਇਆ ਜੋ ਸਮਝਾ ਸਕਦਾ। ਮੈਂ ਕਿਹਾ ਵੀਰੇ ਇਹ ਇਦਾਂ ਨਾ ਸੋਚ ਕਿ ਪੜ੍ਹਾਈ ਬਹੁਤ ਮਾਇਨੇ ਰੱਖਦੀ ਆ, ਪਰ ਮੱਤ ਤੇ ਪੜਦਾ ਪਿਆ ਹੁੰਦਾ ਨਾ, ਇਹ 'ਚ ਮੇਰੀ ਵੀ ਥੋੜੀ ਗਲਤੀ ਆ। ਗਲਤੀ ਮੇਰੀ ਇਹ ਆ ਕਿ ਮੈਂ ਆਪਣੀ ਇੱਕ ਦਿਖਾਤੀ ਇੱਕ ਦਿਨ ਇਨਕਮ ਲੋਕਾਂ ਨੂੰ ਤੇ ਆਨਲਾਈਨ ਜੋ ਵੀ ਆਇਆ ਸੀਗਾ, ਤੇ ਦੂਜੀ ਕਿ ਮੈਂ ਹਰੇਕ ਨੂੰ ਕਹਿ ਦਿੰਦਾ ਕਿ ਚਲੋ ਜੇ ਬਲੌਗ ਬਣਾਉਣਾ ਹੁੰਦਾ ਮੇਰੇ ਤੋਂ ਆ ਕੇ ਸਟਾਰਟ ਕਰੋ। ਆ ਕੇ ਘਰੇ ਬਲੌਗ ਸਟਾਰਟ ਇਦਾਂ ਕਰਦੇ ਭਾਜੀ, ਤੁਸੀਂ ਬੋਲੋ, ਆਪਾਂ ਕਹਿੰਦਾ ਸਤਿ ਸ੍ਰੀ ਅਕਾਲ ਪੰਜਾਬੀ ਹੋ। 200 ਪਲੱਸ ਬਲੌਗ ਹੋ ਗਏ ਹੁਣ ਅੱਜ ਤੱਕ YouTube ਤੇ, ਸਾਲ ਦੇ ਵਿੱਚ ਮੇਰੇ ਬਹੁਤ 3 ਮਹੀਨਿਆਂ 'ਚ ਹੋ ਗਏ, ਤੇ ਆਪਣੇ ਚੈਨਲ ਤੋਂ ਨਹੀਂ ਲੋਕਾਂ ਦੇ, ਲੋਕਾਂ ਦੇ ਕਹਿੰਦਾ, ਮੇਰੇ ਦੇ ਤਾਂ ਹੋਏ ਹੋਣੇ ਆ 100 ਕਈ। ਤੇ ਦੂਜੀ ਗੱਲ ਇਹ ਆ ਕਿ ਜਦੋਂ ਮੈਂ ਨਾ ਬਲੌਗ ਬਣਾਉਣਾ ਆਉਂਦੇ ਬੇਸ਼ੱਕ ਬਣਾਓ, ਕੋਈ ਇਹੀ ਨਹੀਂ ਕਹਿੰਦੇ ਨਾ ਆਓ, ਕੱਲ ਆਓ ਪਰਸੋਂ ਜਿੱਦਣ ਮਰਜ਼ੀ ਆਓ ਬਲੌਗ ਬਣਾਓ, ਪਰ ਜੇ ਤੁਹਾਡੇ ਵਿੱਚ ਕੁਝ ਹੈਗਾ ਇਹ ਨਹੀਂ ਕਹਿਣਾ ਕਿ ਭਾਜੀ ਤੁਸੀਂ ਹੀ ਬੋਲੋ, ਤੁਸੀਂ ਆਪਣਾ ਕੰਟੈਂਟ ਲੈ ਕੇ ਆਓ। ਵੀਡੀਓ ਤੁਸੀਂ ਕੋਈ ਸਵਾਲ ਪੁੱਛਣੇ ਉਹ ਪੁੱਛੋ, ਆ ਕੇ ਕਹਿੰਦੇ ਭਾਜੀ ਤੁਸੀਂ ਸਟਾਰਟ ਕਰ ਦੋ, ਤੁਸੀਂ ਖਤਮ ਕਰ ਦੋ, ਤੇ ਮੈਂ ਕਿਹਾ ਕੀ ਪਾਉਣੀ ਚਾਹੀਦੀ ਜੀ, ਤੁਸੀਂ ਕੀ ਕਰੋਗੇ ਫਿਰ ਪਤਾ ਨਹੀਂ, ਫਿਰ ਮੁੜ ਕੇ ਘਰ ਜਾ ਕੇ ਮੈਸੇਜ ਕਰੀਏ ਛੇਤੀ ਸ਼ੇਅਰ ਕਰ ਦੋ। ਉਹ ਵੀਰੇ ਇੰਨੀਆਂ ਸਹੂਲਤਾਂ ਤਾਂ ਕਿਤੋਂ ਵੀ ਨਹੀਂ ਮਿਲਣੀਆਂ ਹੈਗੀਆਂ। ਦੇਖੋ ਜੇ ਬਲੌਗ ਬਣਾਉਣਾ ਆ ਬਣਾਓ, ਨਹੀਂ ਰੋਕਦੇ, ਠੀਕ ਆ। ਦੂਜੀ ਗੱਲ ਅਸੀਂ ਸ਼ੇਅਰ ਨਹੀਂ ਕਰਨੀ ਵੀਡੀਓ, ਵਾਹਿਗੁਰੂ ਦੇ ਹੱਥ ਹੁੰਦਾ ਆ ਬਲੌਗ ਚੱਲਣਾ ਕਿ ਨਹੀਂ। ਯਾਰ ਕੋਈ ਬੰਦਾ ਅੱਜ ਕੱਲ੍ਹ ਬਲੌਗ ਨਹੀਂ ਬਣਾਉਂਦਾ, ਬਲੌਗ ਲਾਉਣ ਦੇ ਵੀ ਬਣਾਉਣ ਦੇ ਵੀ ਅੱਜ ਕੱਲ੍ਹ ਪੈਸੇ ਲੈਣ ਲੱਗ ਪਏ। ਮੈਂ ਤਾਂ ਕਦੀ ਅੱਜ ਤੱਕ ਰੁਪਈਆ ਨਹੀਂ ਮੰਗਿਆ, ਮੈਂ ਕਿਹਾ ਯਾਰ ਸੇਵਾ ਕਰਕੇ ਤੋਰੀ ਦੀ ਆ, ਤੇ ਮੋਹਰਿਓ ਬੰਦੇ 'ਚ ਮਾੜੀ ਵੀ ਟੈਲੈਂਟ ਨਹੀਂ ਹੁੰਦਾ, ਬੰਦੇ 'ਚ ਆਪਣੇ 'ਚ ਇੰਨਾ ਵੀ ਕੌਨਫੀਡੈਂਸ ਨਹੀਂ ਹੁੰਦਾ ਮੋਹਰ ਲੈ ਕਿ ਮੈਂ ਬੋਲ ਲਵਾਂ ਜਾਂ ਇਹ ਤੋਂ ਸਵਾਲ ਪੁੱਛ ਲਵਾਂ। ਸਿੱਧਾ ਕਹਿ ਦਿੰਦੇ, ਰੁਕ ਜਾ, ਸਿੱਧਾ ਕਹਿ ਦਿੰਦੇ ਕਿ ਭਾਜੀ ਸਾਰਾ ਬਲੌਗ ਤੁਸੀਂ ਬਣਾਉਣਾ, ਚਲੋ ਮੈਂ ਇੱਕ ਬਲੌਗ ਬਣਾ ਦੂੰਗਾ, ਅਗਲਾ ਬਲੌਗ 'ਚ ਤੁਸੀਂ ਕੀ ਕਰਨਾ। ਹੁਣ ਬਾਬਾ ਜੀ ਮੇਨ ਗੱਲ ਇੰਨੀ ਆ ਕਿ ਯੂਟਿਊਬ ਦੀ ਜਿਹੜੀ ਵੀ ਇਨਕਮ ਇਹਨੇ ਜੋ ਵੀ ਦਿਖਾਇਆ ਹੋਊਗਾ ਨਾ, ਉਹਦੇ ਨਾਲ ਜੋ ਵੀ ਆ ਨਾ ਇੱਥੇ ਯੂਟਿਊਬ ਤੇ ਜੋ ਵੀ ਖਰਚਾ ਇੱਥੇ ਹੋ ਜਾਂਦਾ ਬਸ, ਠੀਕ ਆ। ਉਹਦੇ ਨਾਲ ਸਾਡਾ ਮੈਂ ਤਾਂ ਦਿਖਾਇਆ ਸੀ, ਮੈਂ ਭਲਾ ਹੀ ਕਰਨਾ ਚਾਹਿਆ ਸੀ। ਮੈਂ ਕਿਹਾ ਜਿਹਦੇ 'ਚ ਟੈਲੈਂਟ ਆ ਨਾ ਉਹ ਅੱਗੇ ਆਓ, ਠੀਕ ਆ। ਮੰਨਿਆ ਆਪਣੇ 'ਚ ਵੀ ਟੈਲੈਂਟ ਹੈ ਨੀਗਾ, ਪਰ ਆਪਾਂ ਗੱਲਾਂ ਤਾਂ ਕਰ ਲੈਂਦੇ ਆ, ਚਾਰ ਗੱਲਾਂ ਤਾਂ ਕਰਦੇ ਆ, ਹਾਂ ਲੋਕਾਂ ਨੂੰ ਪਸੰਦ ਆਉਂਦੀਆਂ, ਜਿਹੜੇ ਭਰਾ ਭੈਣਾਂ ਦੇਖਦੇ ਉਹਨਾਂ ਨੂੰ ਪਸੰਦ ਆਉਂਦੀਆਂ, ਜੋ ਸੱਚ ਹੁੰਦਾ ਉਹ ਦਿਖਾ ਦਈਦਾ, ਤੇ ਬਾਕੀ ਦੂਜੀ ਗੱਲ ਘਰ ਵਾਲੀਆਂ ਦਿਖਾ ਕੇ ਵੀਡੀਓ ਥੋੜਾ ਲੈਂਦੇ ਆ। ਇੱਥੋਂ ਚੇਤੇ ਆਈ ਬਾਕੀ ਬਾਬਾ ਜੀ ਅੱਜ ਦੀ ਗੱਲ, ਚੱਕਰ ਇਹ ਪਿਆ ਚਲੋ ਵਲੌਗ ਸਾਰੇ ਬਣਾਉਣ ਆਉਂਦੇ ਕੋਈ ਚੱਕਰ ਨਹੀਂ, ਬਟ ਇੱਕ ਬੰਦਾ ਆਇਆ ਸੀਗਾ ਉਹਨੂੰ ਮੈਂ ਕਿਹਾ ਵੀਰੇ ਅੱਜ ਤਾਂ ਚਲੋ ਅਸੀਂ ਬੋਲ ਕੇ ਬਣਾਤਾ, ਤੁਸੀਂ ਕੱਲ ਨੂੰ ਕੀ ਕਰਨਾ? ਕਹਿੰਦਾ ਵੀਰੇ ਹੁਣ ਮੈਂ ਗਾਂ ਵਿਆਹ ਕਰਾ ਲੈਣਾ ਆ ਤੇ ਬੋਟੀ ਨਾਲ ਵਲੌਗ ਪਾਇਆ ਕਰਨੇ ਆ। ਇਹ ਗੱਲ ਸੱਚੀ ਆ, ਕਹਿੰਦਾ ਇਹ ਕਪਲ ਵਲੌਗਿੰਗ ਸ਼ੁਰੂ ਕਰਨੀ ਆ। ਯਾਰ ਕਪਲ ਵਲੌਗਿੰਗ ਵਾਲਿਆਂ ਨੇ ਬੜੀ ਹੱਥ ਚੱਕੀ ਹੋਈ ਆ, ਜਾਂ ਤਾਂ ਮੇਰਾ ਭਰਾ ਕੋਈ ਤੁਸੀਂ ਚੀਜ਼ ਦਿਖਾਉਣੀ ਹੋਵੇ ਤਾਂ ਵੀ ਠੀਕ ਆ, ਹਨਾ ਕੋਈ ਗੱਲ ਨਹੀਂ ਕੋਈ ਬਾਤ ਨਹੀਂ, ਰੋਜ਼ ਉਹੀ ਗੱਲਾਂ ਉਹੀ ਗੱਲਾਂ, ਯਾਰ ਬੰਦੇ ਅੱਕ ਜਾਂਦੇ ਆ, ਤੁਸੀਂ ਉੱਪਰੋਂ ਕਮੈਂਟ ਬੰਦ ਕਰ ਲੈਂਦੇ ਆ ਤੇ ਬੰਦਾ ਕਵੇ ਵੀ ਤੁਹਾਨੂੰ ਕੀ, ਜਨਾਨੀ ਦੀ ਕੋਈ ਪ੍ਰਾਈਵੇਸੀ ਨਹੀਂ ਛੱਡੀ। 2 ਮਿੰਟ ਉਹੀ ਗੱਲ ਕਰਨੀ ਨਾਰਮਲ ਜੀ, ਇੱਕ ਨਿੱਕੀ ਜੀ ਗੱਲ ਕਰੂੰਗਾ, ਕਪਲ ਬਲੌਗਿੰਗ ਵਾਲੇ ਸਾਰੇ ਬੰਦੇ ਮਾੜੇ ਨਹੀਂ ਆ, ਕਈ ਬਹੁਤ ਵਧੀਆ ਜਗ੍ਹਾ ਦਿਖਾਉਂਦੇ ਆ, ਘੁੰਮ ਘੁੰਮ ਕੇ ਪੰਜਾਬ ਦਾ ਵੀ ਦਿਖਾਉਂਦੇ ਆ, ਹਿਸਟਰੀ ਦੱਸਦੇ ਪੰਜਾਬ ਦੀ, ਸਾਰਾ ਕੁਝ ਦੱਸਦੇ ਆ, ਕਪਲ ਬਲੌਗ ਮਾੜੇ ਨਹੀਂ ਗੇ। ਇਹੀ ਉਹਨਾਂ ਕਪਲ ਬਲੌਗਿੰਗ ਦੀ ਬਲੌਗਰਾਂ ਦੀ ਗੱਲ ਕਰਦੇ ਆ ਜਿਹੜੇ ਜਨਾਨੀ ਨੂੰ ਬੈੱਡ ਤੇ ਸੁੱਤੀ ਨੂੰ ਵੀਡੀਓ ਬਣਾਉਣ ਲੱਗ ਪੈਂਦੇ ਆ, ਉੱਠ ਜਾ ਤੇ ਫਿਰ ਬਾਥਰੂਮ ਤੱਕ ਕੈਮਰਾ ਲੈ ਕੇ ਜਾਂਦੇ ਆ, ਜਨਾਨੀ ਦੇ ਕੱਪੜੇ ਚੇਂਜ ਕਰਦੀ ਤੇ ਸਾਰੀ ਕਿ ਅੱਜ ਇਹ ਪਾ ਲਿਆ ਉਹ ਪਾ ਲਿਆ, ਇੱਕਦਮ ਜਿੱਦਾਂ ਕੱਟ ਲਾ ਦੇਣਾ ਪਹਿਲੋਂ ਕੱਪੜੇ ਹੋ ਰਿਹਾ ਕੱਟ ਲਾ ਗਿਆ ਜੇ ਪੈ ਗਏ, ਬਸ ਵਿੱਚੋਂ ਸਰ ਗੈਪ ਆ ਜੇ ਸਾਲ ਕ ਦਾ ਗੈਪ ਵੀ ਕੱਟ ਹੋ ਜਾਣਾ ਵਿੱਚੋਂ, ਚੇਂਜ ਹੁੰਦੇ ਵੀ ਦਿਖਾਉਣ ਲੱਗ ਪੈਣੇ ਆ, ਪਰ ਸ਼ਰਮ ਇੰਨੀ ਕਰਾਰੀ ਆ, ਬਾਲਾ ਖੁੱਲ ਗਿਆ ਕੰਮ। ਠੀਕ ਆ ਬਲੌਗਿੰਗ ਕਰੋ, ਬਲੌਗਿੰਗ ਮਾੜੀ ਨਹੀਂ, ਆਪਣਾ ਹਾਂ ਟੱਬਰ ਟੀ ਦਿਖਾਉਣਾ ਦਿਖਾਓ, ਕੋਈ ਮਾੜੀ ਗੱਲ ਨਹੀਂ। ਅਸੀਂ ਤਾਂ ਇਹ ਕਹਿੰਦੇ ਆ ਜੀ ਮਾੜੀ ਕਿ ਪ੍ਰਾਈਵੇਸੀ ਰੱਖੋ, ਆਪਣੀ ਬੋਟੀ ਆ ਤੁਹਾਨੂੰ ਲਾਮਾ ਲੈ ਕੇ ਤੁਸੀਂ ਲਿਆਂਦੀ ਹੋਈ ਆ, ਉਹਦੀ ਇੱਜ਼ਤ ਆ, ਉਹਦੀ ਇੱਜ਼ਤ ਦੀ ਕਦਰ ਕਰੋ। ਚਲੋ ਠੀਕ ਆ ਉਹ ਵੀ ਖੁੱਲੀ ਹੋਈ ਆ, ਮੰਨਿਆ ਤੁਹਾਡੀ ਜਨਾਨੀ ਵੀ ਖੁੱਲੀ ਹੋਈ ਆ, ਉਹਦੀ ਸੰਗ ਨਹੀਂ ਆਉਂਦੀ ਉਹਨੂੰ ਲੋਕਾਂ ਤੋਂ, ਹੁਣ ਤੁਸੀਂ ਉਹਨੂੰ ਦੱਸੋ ਕਿ ਤੇਰੇ 'ਚ ਮਾੜੀ ਸੰਗ ਸ਼ਰਮ ਜਾਂ ਲੱਜਾ ਹੋਣੀ ਚਾਹੀਦੀ, ਕੱਪੜੇ ਕੁੱਪੜੇ ਚੱਜ ਦੇ ਪਾਇਆ ਕਰ, ਬੈੱਡ ਤੇ ਇਦਾਂ ਲਿਟੀ ਹੁੰਦੀ ਪੁੱਠੀ ਹੋ ਕੇ, ਤੇ ਉਹ ਪਿੱਛੋਂ ਕਹਿੰਦਾ ਓਏ ਇਦਾਂ ਨਾ ਕਰ, ਉਹ ਤੂੰ ਗਲਤ ਕਰ ਲੈਂਦਾ। ਕਹਿੰਦਾ ਇੱਕ ਬਲੌਗਰ ਦੀ ਗੱਲ ਕਰਦਾ, ਉਹਦੀ ਜਨਾਨੀ ਨਾ ਬੈੱਡ ਤੇ ਪੁੱਠੀ ਪਈ ਸੀ, ਤੇ ਉਹਨੇ ਬਲੌਗ ਬਣਾਉਣ ਦੇ ਨੇ ਕਹਿੰਦਾ ਓਏ ਤੂੰ ਬੈੱਡ ਤੇ ਪੁੱਠੀ ਪਈ ਆ, ਕਹਿੰਦਾ ਕੋਈ ਦੇਖ ਲਊਗਾ ਤੈਨੂੰ, ਚੰਗਾ ਲੱਗਦਾ ਤਾਂ ਪਈ ਆ, ਓਏ ਸਾਲੇ 4.5 ਲੱਖ ਬੰਦੇ ਨੇ ਤੇਰਾ ਬਲੌਗ ਦੇਖ ਲਿਆ, ਹੈਂ
ਲਾਗੇ ਛਾਗੇ ਵਾਲਾ ਬੰਦਾ ਨਾ ਦੇਖ ਲਵੇ ਟੀਵੀ ਤੇ ਸਾਡੀ ਜਨਾਨੀ ਨੂੰ ਜਿਹੜਾ ਮਰਜ਼ੀ ਦੇ ਲੈ ਵਿਊ ਆਉਂਦੇ ਆ ਬੱਲੇ ਹੋਏ ਤੇ ਤੁਹਾਡੇ ਦੌਰ ਫਿੱਟ ਨੂੰ ਬਾਹਰੋਂ ਫੋਨ ਜਦੋਂ ਕੋਈ ਕਰਦਾ ਹਨਾ ਵੀ ਤੁਸੀਂ ਵੀ ਤੁਹਾਡੇ ਵਲੌਗ ਦੇਖੀ ਤੇ ਮੋਹਰੇ ਕਿਸੇ ਹੋਰ ਦੇ ਸ਼ੋਅ ਹੋ ਜਾਂਦੇ ਆ ਯਾਨੀ ਕਿ ਬਾਬਾ ਜੀ ਸਾਨੂੰ ਬੜੀ ਸ਼ਰਮ ਆਉਂਦੀ ਸਾਡੀ ਵੀ ਗਿਣਤੀ ਉਹਨਾਂ 'ਚ ਆਉਣ ਲੱਗ ਪੈਂਦੀ ਆ ਬਟ ਉਹ ਯਾਰ ਚਲੋ ਵੱਖਰਾ ਪਹਿਲੀ ਗੱਲ ਸਾਨੂੰ ਬਲੌਗਰ ਨਾ ਗਿਣਿਆ ਕਰੋ ਬਾਬੇ ਮੈਨੂੰ ਤਾਂ ਨਾ ਸਾਰੇ ਜਣੇ ਕਹਿੰਦੇ ਸੀ ਕਿ ਤੁਸੀਂ ਬਲੌਗ ਪਾਇਆ ਕਰੋ ਮੈਨੂੰ ਬਲੌਗ ਦਾ ਮਤਲਬ ਨਹੀਂ ਪਤਾ ਇਹ ਐਹੀ ਤਾਂ ਉਦਾਂ ਵੀਡੀਓ ਜਿਹੜੀ ਬਣਾਈ ਦੀ ਆ ਜਿਹੜਾ ਅਲੱਗ ਕੰਟੈਂਟ ਹੁੰਦਾ ਆ ਜੇ ਤੁਹਾਨੂੰ ਵਧੀਆ ਲੱਗਦਾ ਜੇ ਮੈਂ ਸੋਚਦਾ ਕਿ ਹੌਲੀ ਹੌਲੀ ਟੋਚਨ ਤੋਂ ਸਟਾਰਟ ਕੀਤਾ ਟੋਚਨ ਮੁਕਾਬਲੇ ਕੀਤੇ ਟਰੈਕਟਰ ਭੰਨੇ ਸਾਰਾ ਕੁਝ ਕੀਤਾ ਸਟੈਂਡ ਕਰਨ ਨੂੰ ਚੈਨਲ ਨੂੰ ਬਹੁਤ ਟਾਈਮ ਲੱਗਾ ਠੀਕ ਹੈ ਟਰੈਕਟਰ ਭੰਨੇ ਗੱਡੀਆਂ ਭੰਨੀਆਂ ਠੀਕ ਹੈ ਫਿਰ ਬਾਅਦ ਚ ਵਿੱਚ ਇੱਕ ਕਮੈਂਟ ਆਇਆ ਕਿ ਇੱਕ ਕੁੜੀ ਦਾ ਕਮੈਂਟ ਆ ਗਿਆ ਤੁਸੀਂ ਆਪਣੀ ਘਰ ਵਾਲੀ ਤੇ ਬੰਦਿਸ਼ਾਂ ਬਹੁਤ ਲਾਈਆਂ ਆ ਤੁਸੀਂ ਆਪਣੀ ਘਰ ਵਾਲੀ ਦਾ ਫੇਸ ਵੀ ਨੀ ਰਿਵੀਲ ਕੀਤਾ ਐਂ ਕਰਕੇ ਮੈਂ ਭੂਤਰੇ ਹੋਏ ਨੇ ਫੇਸ ਰਿਵੀਲ ਕਰਤਾ ਮੈਨੂੰ ਘਰੋਂ ਗਾਲਾਂ ਪਈਆਂ ਹੋਰ ਵੀ ਹਨਾ ਮੈਨੂੰ ਘਰ ਦੇ ਕਹਿੰਦੇ ਕਿ ਆਹ ਕੰਮ ਨਹੀਂ ਕਰਨਾ ਮੇਰੇ ਤੋਂ ਗਲਤੀ ਹੋ ਗਈ ਸੀਗੀ ਫਿਰ ਮੇਰੀ ਵਾਈਫ ਨੇ ਬਹੁਤ ਇਤਰਾਜ਼ ਕੀਤਾ ਕਿ ਆਹ ਵੀਡੀਓ ਡਿਲੀਟ ਕਰੋ ਦੋ ਚਾਰ ਉਦਾਂ ਵੀ ਵੀਡੀਓਸ ਪਾਈਆਂ ਸੀਗੀਆਂ ਮੈਂ ਜਿਹਦੇ ਵਿੱਚ ਜਰਾਵਰ ਦਾ ਕੋਈ ਮੇਰੇ ਮੁੰਡੇ ਦਾ ਕੋਈ ਜਨਮ ਦਿਨ ਜਾਂ ਮੇਰੀ ਡਾਟਰ ਦੀ ਕੋਈ ਫੰਕਸ਼ਨ ਉਹਦੇ ਵਿੱਚ ਫੇਸ ਮੜਕ ਆ ਗਿਆ ਉਹ ਸਾਰੀਆਂ ਵੀਡੀਓ ਮੈਂ ਉਹ ਕਰਤੀਆਂ ਹਨਾ ਡਿਲੀਟ ਕਰਤੀਆਂ ਕਿਉਂਕਿ ਸਾਡੇ ਘਰ ਦੇ ਵੀ ਇਤਰਾਜ਼ ਕਰਦੇ ਸੀ ਤੇ ਮੇਰੀ ਵਾਈਫ ਵੀ ਇਤਰਾਜ਼ ਕਰਦੀ ਉਹ ਕਹਿੰਦੀ ਮੈਨੂੰ ਏਦਾਂ ਸੰਗ ਜੀ ਆਉਂਦੀ ਏਦਾਂ ਕਿ ਦੁਨੀਆ ਦੇਖਦੀ ਹੈ ਨਾ ਪਰ ਮੈਂ ਇਹ ਸੋਚਦਾ ਆ ਕਿ ਜਿੱਦਾਂ ਮੇਰੀ ਵਾਈਫ ਨੇ ਮੈਨੂੰ ਕਿਹਾ ਕਿ ਏਦਾਂ ਸੰਗ ਜੀ ਆਉਂਦੀ ਆ ਕਿੱਦਾਂ ਲੋਕੀ ਦੇਖਦੇ ਹੋਣਗੇ ਇਹ ਤਾਂ ਯਾਰ ਪੁੱਠੇ ਲੰਮੇ ਪੈ ਕੇ ਵੀਡੀਓਸ ਬਣਾਉਂਦੇ ਆ ਕੋਈ ਰਿਸ਼ਤੇਦਾਰ ਨੇ ਦੇਖ ਲਾ ਕੋਈ ਸ਼ਰਮ ਨਹੀਂ ਕੋਈ ਨਾ ਮੁੰਡੇ ਦੇ ਮਾਂ ਪਿਓ ਹੁੰਦੇ ਨਾ ਕੁੜੀ ਦੇ ਜਿਹੜੇ ਵੀ ਵਲੌਗ ਦਾ ਕਰਦੇ ਆ ਉਹਨਾਂ ਦਾ ਕੋਈ ਰਿਸ਼ਤੇਦਾਰ ਨਹੀਂ ਕੋਈ ਨਹੀਂ ਕੁਛ ਕਹਿੰਦਾ ਉਹਨਾਂ ਨੂੰ ਆਪ ਨਹੀਂ ਸਮਝ ਆਉਂਦੀ ਵੀ ਇਦਾਂ ਬੇਇੱਜ਼ਤੀ ਹੁੰਦੀ ਆ ਅਸੀਂ ਯਾਰ ਤੁਹਾਡੇ ਖਿਲਾਫ ਨਹੀਂ ਗਏ ਅਸੀਂ ਤੁਹਾਡੇ ਨਾਲ ਹੀ ਆ ਪਰ ਗੱਲ ਮਾੜਾ ਮੋਟਾ ਲਿਹਾਜ਼ ਕਰੋ ਮਾੜੀ ਮੋਟੀ ਸੰਗ ਸ਼ਰਮ ਕਰੋ ਯਾਰ ਬਾਥਰੂਮ ਬਾਥਰੂਮ ਹੁੰਦਾ ਬਾਥਰੂਮ ਪਰਸਨਲ ਰੱਖੋ ਅੱਗੇ ਨਾ ਬੈਡਰੂਮ ਪਰਸਨਲ ਰੱਖੋ ਅੱਗੇ ਜਦੋਂ ਨਾ ਜਿੱਦਾਂ ਮੁੰਡੇ ਦਾ ਵਿਆਹ ਹੋਣਾ ਉਹ ਪਿੰਡ 'ਚ ਥੋੜੇ ਜਾਂ ਮੁੰਡੇ ਯਾਨੀ ਕਿ ਮੁੰਡੇ ਦੇ ਦੋਸਤਾਂ ਦੀ ਜਾਂ ਪਿੰਡ 'ਚ ਥੋੜੇ ਲੋਕਾਂ ਨੂੰ ਕੁੜੀ ਨੂੰ ਭਾਬੀ ਕਹਿੰਦੇ ਹੁੰਦੇ ਸੀ ਅੱਜ ਕੱਲ੍ਹ ਤਾਂ ਜਿਹੜੀਆਂ ਵਲੌਗਰ ਨੇ ਜਗਤ ਭਾਬੀਆਂ ਬਣ ਗਈਆਂ ਉਹ ਜਗਤ ਭਾਬੀਆਂ ਸਾਰੇ ਭਾਬੀ ਮੈਂ ਭਾਬੀ ਕਿਸੇ ਦਾ ਨਾਂ ਨਹੀਂ ਲੈਣਾ ਹੁਣ ਮੈਂ ਵੀ ਕਹਿੰਦਾ ਕਿ ਭਾਬੀ ਉਹਨੇ ਬਹੁਤ ਚੱਕੀ ਆ ਉਹ ਵਾਲੀ ਭਾਬੀ ਨੇ ਇੱਕ ਤਾਂ ਇੱਕ ਮੂਰਖ ਬੰਦੇ ਹੋਰ ਦੀ ਗੱਲ ਦੱਸਦਾ ਉਹ ਇੱਕ ਦਿਨ ਇੰਟਰਵਿਊ ਦੇਣ ਡਿਆ ਆਪਣੀ ਬੋਟੀ ਨੂੰ ਕੋਲ ਬਿਠਾ ਕੇ ਇਦਾਂ ਬੈਠਾ ਕਹਿੰਦਾ ਜੀ ਮੇਰੀ ਬੋਟੀ ਨੂੰ ਲੋਕੀ ਕਹਿੰਦੇ ਇਹ ਕਾਲੀ ਆ ਇਹ ਮੋਟੀ ਆ ਪਰ ਜਿੱਦਾਂ ਦੀ ਵੀ ਆ ਜੀ ਬਹੁਤ ਸੋਹਣੀ ਉਹ ਦੌਰ ਫਿੱਟੇ ਨੂੰ ਆਪਣੀ ਬੋਟੀ ਦੀ ਬੇਇੱਜ਼ਤੀ ਕਰੀ ਜਾਂਦਾ ਤੈਨੂੰ ਸ਼ਰਮ ਨਹੀਂ ਆਉਂਦੀ ਵਿਊ ਵਾਸਤੇ ਉੱਪਰ ਦੇ ਉਹ ਇੰਟਰਵਿਊ ਲੈਣ ਵਾਲੇ ਵੀ ਇਦਾਂ ਦੇ ਚਲੋ ਛੱਡੋ ਯਾਰ ਗੱਲ ਬਸ ਇੰਨੀ ਕਿਹਾ ਕਿ ਤੁਸੀਂ ਸੋਚੋ ਆਪਾਂ ਨੂੰ ਕਿੰਨਾ ਕੁ ਮਤਲਬ ਕਿ ਭਰੇ ਹੋਵੋਗੇ ਆਪਾਂ ਕਿ ਆਪਾਂ ਇੰਨੇ ਰਾਤ ਦੇ ਹਨੇਰੇ ਵਿੱਚ ਵੀਡੀਓ ਬਣਾਉਣ ਡਏ ਆ ਕਿਉਂਕਿ ਬਾਬਾ ਜੀ ਸਾਨੂੰ ਸਮਝ ਹੀ ਯਾਰ ਵੀਰੇ ਮੈਂ ਸਾਰਿਆਂ ਨੂੰ ਕਪਲ ਵਲੌਗਰਾਂ ਨੂੰ ਉਹ ਵਾਲੇ ਕਪਲ ਵਲੌਗਰ ਨੇ ਜਿਹੜੇ ਵਧੀਆ ਬਣਾਉਂਦੇ ਆ ਜਿਹੜੇ ਸਿਰਫ ਤੀਮੀ ਨੂੰ ਦਿਖਾਈ ਜਾਂਦੇ ਤੀਮੀ ਨੂੰ ਦਿਖਾਈ ਜਾਂਦੇ ਇਹ ਇਹ ਕਰਨ ਡਈ ਆ ਇਹਨਾਂ ਏਦਾਂ ਹੋ ਗਿਆ ਇਹਦੇ ਝਰੀਟ ਲੱਗ ਗਈ ਇਹਦੇ ਅੱਜ ਮੱਖੀ ਬਹਿ ਗਈ ਨੱਕ ਤੇ ਇਹਦੇ ਏਦਾਂ ਹੋ ਗਈ ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਜੇ ਤੁਹਾਡੇ 'ਚ ਵੀ ਕੋਈ ਟੈਲੈਂਟ ਹੈਗਾ ਆ ਤੁਸੀਂ ਨਾ ਇੱਕ ਦਿਨ ਆਪਣੀ ਕੱਲੇ ਦੀ ਵੀਡੀਓ ਕਰੇਲਾ ਤਲਿਆ ਅੱਜ ਮੈਂ ਕਰੇਲਾ ਤਲਿਆ ਏਦਾਂ ਅੱਛਾ ਕਰੇਲਾ ਤਲਣਾ ਨਹੀਂ ਗਿਆ ਸਾਰੇ ਅੱਛਾ ਕਰੇਲਾ ਕੇ ਇਹਨੇ ਤਲਿਆ ਕਿਹੇ ਦੇਖੋ ਜੀ ਸਾਡਾ ਕਿਸੇ ਨਾਲ ਵੈਰ ਵਿਰੋਧ ਨਹੀਂ ਕੋਈ ਪਰ ਇੱਕ ਸਿਰਫ ਇੱਕ ਸਿਰਫ ਆ ਲਾਸਟ ਵਲੌਗ ਬਣਾ ਇਸ ਗੱਲ ਤੇ ਕਿਸੇ ਆਪਾਂ ਕਿਸੇ ਬਾਰੇ ਨਹੀਂ ਬੋਲਣਾ ਸਿਰਫ ਇੱਕ ਤੁਹਾਨੂੰ ਮੱਤ ਜ਼ਰੂਰ ਦੇਣੀ ਚਾਹੋਗੇ ਦੇਖੋ ਕਈ ਵੀਰਾਂ ਨੂੰ ਗਲਤ ਫਹਿਮੀ ਆ ਜਿਹੜੇ ਆ ਉਦਾਂ ਬਣਾਉਂਦੇ ਆਪਣੇ ਬੋਟੀਆਂ ਨਾਲ ਉਹਨਾਂ ਨੂੰ ਗਲਤ ਫਹਿਮੀ ਇਹ ਆ ਕਿ ਵਲੌਗ ਸਾਡੇ ਕਰਕੇ ਚੱਲਦਾ ਦੋਹਾਂ ਕਰਕੇ ਚੱਲਦਾ ਜੇ ਭਾਬੀ ਇਕੱਲੀ ਵੀ ਵੀਡੀਓ ਪਾਊਗੀ ਨਾ ਵੀਡੀਓ ਉਨੀ ਹੀ ਚੱਲੂਗੀ ਕਿਉਂਕਿ ਵੀਰੇ ਉਹ ਵਲੌਗ ਤੁਹਾਡੇ ਕਰਕੇ ਨਹੀਂ ਚੱਲਦਾ ਇਹ ਭਾਬੀਆਂ ਕਰਕੇ ਚੱਲਦਾ ਆ ਪਰ ਜੇ ਵੀਰਾ ਇਕੱਲਾ ਪਾਊਗਾ ਫਿਰ ਜੇ ਵੀਰਾ ਨਹੀਂ ਗੰਦ ਵੀਰੇ ਦੀ ਗੱਲ ਛੱਡ ਮੈਂ ਵੀਰੇ ਨੂੰ ਸਿਰਫ ਇੰਨਾ ਕਹਿਣਾ ਚਾਹੁੰਦਾ ਆ ਕਿ ਜਿਹੜੇ ਇੱਦਾਂ ਇੱਦਾਂ ਕਰਦੇ ਆ ਉਹਨਾਂ ਨੂੰ ਸਿਰਫ ਇਹ ਕਹਿਣਾ ਚਾਹੁੰਦਾ ਵੀਰੇ ਜੇ ਤੁਹਾਨੂੰ ਲੱਗਦਾ ਤੁਹਾਡੇ 'ਚ ਗੱਲਬਾਤ ਹੈਗੀ ਆ ਜੇ ਤੁਹਾਨੂੰ ਲੱਗਦਾ ਕਿ ਤੁਸੀਂ ਕੁਛ ਕਰ ਸਕਦੇ ਆ ਤੁਸੀਂ ਇਕੱਲੇ ਵਲੌਗ ਪਾ ਕੇ ਦੇਖੋ ਦੋ ਪਹਿਲਾਂ ਇੱਕ ਪਾ ਕੇ ਦੇਖੋ ਤੇ ਉਹਦੇ ਉੱਤੇ ਲਿਖ ਦਿਓ ਥੰਬਨੇਲ ਲਾ ਦਿਓ ਕਿ ਅੱਜ ਤੋਂ ਮੇਰੀ ਵਾਈਫ ਬਾਅਦ ਵਿੱਚ ਵਲੌਗ ਦੇ ਨਹੀਂ ਆਊਗੀ ਪਹਿਲਾਂ ਉੱਤੇ ਵਿਊ ਤਾਂ ਜ਼ਰੂਰ ਆਉਣਗੇ ਲੋਕੀ ਕਿਉਂ ਨਹੀਂ ਆਊਗੀ ਦੂਜੇ ਵਲੌਗ ਜੇ ਸੱਚੀ ਤੁਹਾਡੀ ਵਾਈਫ ਨਹੀਂ ਆਈ ਫਿਰ ਤੁਹਾਡੇ ਡਿੱਗਣ ਲੱਗ ਪੈਣੇ ਵਿਊਸ ਉੱਥੋਂ ਤੁਸੀਂ ਅੰਦਾਜ਼ਾ ਲਾ ਲਿਓ ਕਿ ਲੋਕ ਤੁਹਾਨੂੰ ਦੇਖਣ ਨਹੀਂ ਆਉਂਦੇ ਤੁਹਾਡੀ ਬੋਟੀ ਨੂੰ ਦੇਖਣ ਆਉਂਦੇ ਆ ਕਿਉਂਕਿ ਤੁਸੀਂ ਬੋਟੀ ਦੀ ਕੋਈ ਪ੍ਰਾਈਵੇਸੀ ਰੱਖੀ ਨਹੀਂ ਤੁਸੀਂ ਬੋਟੀ ਦਾ ਬੈਡਰੂਮ ਵੀ ਦਿਖਾਇਆ ਹੋਇਆ ਆ ਕਿ ਉਹ ਪੈਂਦੀ ਕਿੱਦਾਂ ਆ ਆਖੇ ਜੀ ਪੁੱਠੀ ਪਈ ਆ ਕਿਸੇ ਨੇ ਤੈਨੂੰ ਦੇਖ ਲੈਣਾ ਉਹ 4-5 ਲੱਖ ਬੰਦੇ ਨੇ ਦੇਖ ਲਿਆ ਕਿਹਨੇ ਦੇਖਣਾ ਪ੍ਰਾਈਵੇਸੀ ਜਮਾਂ ਨਹੀਂ ਰੱਖੀ ਮਾੜੀ ਮੋਟੀ ਪ੍ਰਾਈਵੇਸੀ ਰੱਖੋ ਇੱਕ ਆਂਟੀ ਦਾ ਸਾਨੂੰ ਫੋਨ ਹੈ ਤੇ ਬਾਹਰੋਂ ਆਇਆ ਆਂਟੀ ਨੂੰ ਲੱਗਾ ਖਰੇ ਜ਼ਬਰਦਸਤੀ ਬੋਟੀਆਂ ਤੋਂ ਜਿੱਦਾਂ ਸਾਡੀ ਵੀਡੀਓ ਕੋਈ ਦੇਖਦਾ ਸੀ ਨਾ
ਨਾਲ ਸ਼ੋਅ ਜੂਨੀ ਹੁਣਾਂ ਕਰਕੇ ਵੀਡੀਓ ਦੇਖਦੇ ਆ ਜੂਨੀ ਕਰਕੇ ਵੀਡੀਓ ਦੇਖਦੇ ਤੇ ਉਹ ਨਾ ਉਹਨਾਂ ਨੂੰ ਸ਼ੋਅ ਹੋ ਗਈ ਵੀਡੀਓ ਹੋਰ ਵੀ ਹੈ ਨਾ ਤੇ ਉਹਨਾਂ ਨੇ ਵੀਡੀਓ ਦੇਖੀ ਤੇ ਉਹਨਾਂ ਨੇ ਦੱਸਿਆ ਕਹਿੰਦੇ ਇਹ ਵੀਡੀਓ ਉਹਨਾਂ ਨੇ ਸਾਰੀਆਂ ਦੇਖੀਆਂ ਬਾਅਦ ਚ ਕਹਿੰਦੇ ਪਰ ਤੂੰ ਉਹਨਾਂ ਨੂੰ ਸਮਝਾਓ ਕੁਛ ਕਿ ਕੱਲੇ ਵੀ ਵੀਡੀਓ ਪਾਇਆ ਕਰੋ ਐਵੇਂ ਬੋਟੀਆਂ ਨੂੰ ਤੰਗ ਕਰਦੇ ਰਹਿੰਦੇ ਆਂਟੀ ਨੂੰ ਲੱਗਾ ਖਰੇ ਬੋਟੀਆਂ ਤੋਂ ਜ਼ਬਰਦਸਤੀ ਵੀਡੀਓ ਬਣਾਉਂਦੇ ਆ ਆਂਟੀ ਜੀ ਉਹ ਜ਼ਬਰਦਸਤੀ ਵੀਡੀਓ ਨਹੀਂ ਬਣਾਉਂਦੇ ਭਰਜਾਈਆਂ ਵੀ ਖੁੱਲੇ ਦਿਲ ਵਾਲੀਆਂ ਆ ਉਹ ਵੀ ਸੰਗ ਸ਼ਰਮ ਘੱਟ ਹੀ ਮੰਨਦੀਆਂ ਆ ਤੇ ਬਸ ਵੀਰੇ ਉਹ ਗੁੱਸਾ ਗਿਲਾ ਕੋਈ ਨਹੀਂ ਕਿਸੇ ਦਾ ਨਾਮ ਨਹੀਂ ਲਿਆ ਜਿਹੜੇ ਆਹ ਕੰਮ ਕਰਦੇ ਉਹ ਗੁੱਸਾ ਗਿਲਾ ਤਾਂ ਉਹਨਾਂ ਨੂੰ ਲੱਗੂਗਾ ਇਸ ਕਰਕੇ ਫਿਰ ਦੁਬਾਰਾ ਕਹਿਣਾ ਚਾਹੁੰਦਾ ਜੇ ਹੈਗੀ ਆ ਜ਼ਰੂਰਤ ਕੱਲੇ ਵੀਡੀਓ ਬਣਾ ਕੇ ਦਿਖਾ ਦਿਓ ਪਤਾ ਲੱਗ ਜੂਗਾ ਇੱਕ ਵਾਰ ਕਿ ਹਾਂ ਬਈ ਚੈਲੰਜ ਅਸੈਪਟ ਕੀਤਾ ਸੀ ਕਿ ਇੰਨੇ ਜਾਣਿਆਂ ਨੇ ਬਾਕੀ ਜਦੋਂ ਯਾਰ ਇੰਨੀ ਬੰਦੇ ਦੀ ਇਨਸਲਟ ਹੋ ਜਾਵੇ ਸਾਰੇ ਜਾਣੇ ਲੋਕੀ ਕੋਈ ਨਾ ਕੁਛ ਬੋਲੀ ਜਾਣ ਨਾ ਪਰ ਗੱਲ ਇਹ ਮੁੱਕਦੀ ਯਾਰ ਵਧੀਆ ਕਪਲ ਬਲੌਗ ਪਾਉਣੇ ਨਾ ਬਹੁਤ ਸਾਫ ਸੁਥਰੇ ਵੀ ਹੋ ਸਕਦੇ ਆ ਤੁਸੀਂ ਘੁੰਮ ਫਿਰ ਕੇ ਬਣਾਓ ਵਧੀਆ ਸਿਹਤ ਦਿਓ ਹੈ ਸਭ ਤੋਂ ਪਹਿਲਾਂ ਤਾਂ ਜਿਹਨਾਂ ਜਿਹੜੇ ਕਪਲ ਬਲੌਗ ਬਣਾਉਂਦੇ ਜ਼ਿਆਦਾਤਰ ਅਤੇ ਬਾਕੀ ਤਾਂ ਜੇ ਕਈਆਂ ਨੇ ਨਾ ਨਿਆਣੇ ਹੀ ਨਹੀਂ ਜੰਮੇ ਹੋਏ ਕਿ ਹਾਂ ਫਿਗਰ ਖਰਾਬ ਹੋ ਜਾਣੀ ਨਾ ਭਾਬੀ ਜੀ ਦੀ ਅਤੇ ਨਿਆਣੇ ਹੀ ਨਹੀਂ ਜੰਮੇ ਹੋਏ ਉਹਨਾਂ ਨੂੰ ਪਹਿਲਾਂ ਹੀ ਪਤਾ ਜੇ ਇਹਦੀ ਫਿਗਰ ਖਰਾਬ ਹੋ ਗਈ ਫਿਰ ਅਟਰੈਕਸ਼ਨ ਲੋਕਾਂ ਨੇ ਅਟਰੈਕਟ ਨਹੀਂ ਹੋਣਾ ਨਾ ਹਾਂ ਅਤੇ ਦੂਜੀ ਗੱਲ ਜੇ ਤੁਸੀਂ ਵਧੀਆ ਪਰਿਵਾਰ ਦਿਖਾਉਂਦੇ ਆ ਇੱਕ ਬੰਦਾ ਕਹਿੰਦਾ ਮੈਂ ਤਾਂ ਜੀ ਦਿਖਾਉਣਾ ਅਸੀਂ ਬਹੁਤ ਪਿਆਰ ਨਾਲ ਰਹਿੰਦੇ ਹਾਂ ਉਹ ਭਰਾਵਾ ਦੁਨੀਆਂ ਸਾਰੀ ਪਿਆਰ ਨਾਲ ਹੀ ਰਹਿੰਦੀ ਆ ਹੁਣ ਤੂੰ ਰਾਤ ਵਾਲਾ ਪਿਆਰ ਨਾ ਕਿਸੇ ਦਿਨ ਦਿਖਾਉਣ ਲੱਗ ਪਈ ਕਿ ਤੁਸੀਂ ਰਾਤ ਨੂੰ ਕਿੰਨੇ ਪਿਆਰ ਸਹੀ ਗੱਲ ਆ ਇੰਨੇ ਨਹੀਂ ਖੁੱਲੀ ਦਾ ਇੰਨੇ ਨਹੀਂ ਖੁੱਲੀ ਦਾ ਠੀਕ ਆ ਇਹਨਾਂ ਚੱਕਰਾਂ 'ਚ ਤਾਂ ਨਿਆਣਾ ਇਹਨਾਂ ਚੱਕਰਾਂ 'ਚ ਤਾਂ ਨਿਆਣਾ ਨਹੀਂ ਹੁੰਦਾ ਮਾੜਾ ਮੋਟਾ ਲਿਹਾਜ਼ ਕਰ ਲਓ ਵੀਰੇ ਗੁੱਸੇ ਗਿਲੇ ਵਾਲੀ ਗੱਲ ਨਹੀਂ ਗੀ ਤੁਹਾਡੇ ਭਰਾ ਮਾਰਗੇ ਭਰਾ ਆ ਜੇ ਕੋਈ ਗੱਲ ਦਾ ਗੁੱਸਾ ਆਇਆ ਤੁਸੀਂ ਜ਼ਰੂਰ ਗੁੱਸਾ ਕਰ ਲਿਓ ਪਰ ਗੱਲ ਇਹ ਆ ਯਾਰ ਇਕੱਲੇ ਬਲੌਗ ਪਾ ਕੇ ਦਿਖਾਓ ਠੀਕ ਆ ਇਕੱਲੇ ਮਤਲਬ ਤੁਸੀਂ ਇਕੱਲੇ ਬਲੌਗ ਪਾ ਕੇ ਦਿਖਾਓ ਕਦੀ ਕਦੀ ਇਕੱਲੇ ਵੀ ਘੁੰਮਣ ਜਾਇਆ ਕਰੋ ਯਾਰਾਂ ਦੋਸਤਾਂ ਨਾਲ ਫੰਕਸ਼ਨ ਕਰਿਆ ਕਰੋ ਹੈ ਨਾ ਜ਼ਰੂਰੀ ਨਹੀਂ ਗਾ ਕਿ ਭਾਬੀ ਜੀ ਦਾ ਨਾਮ ਲੈ ਕੇ ਵਿਊ ਲੈਣੇ ਹੈ ਨਾ ਇੱਦਾਂ ਦੇ ਕੰਮ ਨਾ ਕਰਿਆ ਕਰੋ ਭਾਬੀ ਜੀ ਦਾ ਨਾਮ ਲਿਖ ਲੈ ਕੇ ਕਿੰਨੇ ਕੁ ਵਿਊ ਲੈ ਲਉਂਗੇ ਹੈ ਨਾ ਕਿਉਂਕਿ ਗਾਂਹ ਬਾਲ ਬੱਚੇ ਹੋਣੇ ਆ ਹੈ ਨਾ ਕਿਉਂਕਿ ਤੁਸੀਂ ਬਾਲ ਬੱਚੇ ਲਈ ਨਹੀਂ ਕੀਤੇ ਹੋਏ ਕਿਉਂਕਿ ਬਾਲ ਬੱਚੇ ਬਿਨਾਂ ਜ਼ਿੰਦਗੀ ਹੈ ਨਹੀਂ ਗੀ ਮੈਂ ਦੱਸਾਂ ਕਈਆਂ ਦੀ ਹੁੰਦੀ ਮਜਬੂਰੀ ਮੈਂ ਮੰਨਦਾ ਕਈਆਂ ਨੇ ਤਾਂ ਨਹੀਂ ਕੀਤੇ ਹੋਣੇ ਚਲੋ ਅਸੀਂ ਕੰਮ ਸੈੱਟ ਕਰਕੇ ਜਦੋਂ ਸਾਨੂੰ ਪੈਸੇ ਆਉਣ ਲੱਗ ਪੂਗੇ ਫਿਰ ਅਸੀਂ ਇੱਥੇ ਜਦੋਂ ਬਾਹਰ ਗਏ ਹੋਏ ਹਾਂ ਤਾਂ ਨਿਆਣਾ ਕਰਾਂਗੇ ਹੈ ਨਾ ਪੀ ਆਰ ਹੋ ਗਏ ਜਾਂ ਪਰ ਜਿਨ੍ਹਾਂ ਨੇ ਜਿਹੜੇ ਯੂਟਿਊਬਰ ਬੜੇ ਫੇਮਸ ਆ ਪੈਸੇ ਵੀ ਚੰਗੇ ਆ ਪੀ ਆਰ ਵੀ ਆ ਜਿੱਥੇ ਗਏ ਹੋਏ ਆ ਉੱਥੇ ਫਿਰ ਉਹ ਨਿਆਣਾ ਕਿਉਂ ਨਹੀਂ ਕਰਦੇ ਯਾਰ ਵਧੀਆ ਫੈਮਿਲੀ ਤਾਂ ਉਹੀ ਹੋਈ ਨਾ ਤੁਸੀਂ ਕਹਿੰਦੇ ਕਿ ਅਸੀਂ ਫੈਮਿਲੀ ਦਿਖਾਉਂਦੇ ਹਾਂ ਅਸੀਂ ਕਿੰਨੇ ਖੁਸ਼ ਰਹਿੰਦੇ ਹਾਂ ਖੁਸ਼ ਨਿਆਣਿਆਂ ਨਾਲ ਰਿਹਾ ਜਾਂਦਾ ਆ ਨਿਆਣੇ ਪਲੈਨ ਕਰੋ ਠੀਕ ਹੈ ਜੀ ਅਤੇ ਇਕੱਲੇ ਵੀਡੀਓਜ਼ ਬਣਾਇਆ ਕਰੋ ਵਧੀਆ ਲੱਗੂਗਾ ਠੀਕ ਹੈ ਜੀ ਥੋੜੀਆਂ ਤਾਂ ਬਣਾਓ ਇਕੱਲੇ ਜ਼ਰੂਰੀ ਨਹੀਂ ਗਾ ਸਾਰੀਆਂ ਬਣਾਓ ਥੋੜੀਆਂ ਤਾਂ ਇਕੱਲੇ ਹਾਂਜੀ ਇੱਥੇ ਤੱਕ ਵਲੌਗ ਦੇਖਣ ਵਾਸਤੇ ਸਾਰਿਆਂ ਦਾ ਬਹੁਤ ਬਹੁਤ ਥੈਂਕਸ ਬਟ ਲਾਸਟ 'ਚ ਮੈਂ ਇੰਨੀ ਗੱਲ ਕਹਿਣਾ ਚਾਹੁੰਦਾ ਕਿ ਵੀਰੇ ਤੁਸੀਂ ਯਾਰ ਸਾਰੇ ਜਾਣੇ ਜਿਨ੍ਹਾਂ ਬਾਰੇ ਵੀ ਗੱਲ ਕੀਤੀ ਹੈ ਕਿਸੇ ਨੇ ਗੁੱਸਾ ਗਿਲਾ ਨਹੀਂ ਕਰਨਾ ਤੁਸੀਂ ਵਲੌਗ ਬਣਾਉਣੇ ਬਣਾਓ ਇੱਕ ਵਾਰੀ ਇਕੱਲੇ ਬਣਾ ਕੇ ਦੇਖੋ ਨਾ ਕਿ ਪਤਾ ਲੱਗਦਾ ਕਿੰਨੇ ਕੁ ਪਾਣੀ 'ਚ ਨਹੀਂ ਤਾਂ ਫਿਰ ਜਾਂ ਤਾਂ ਫਿਰ ਆਪ ਹੀ ਕਹਿ ਦਿਉ ਹਾਂ ਜੋ ਲੋਕੀ ਕਹਿੰਦੇ ਆ ਜਾਂ ਤੁਸੀਂ ਆਪਣੇ ਆਪ ਹੀ ਕਹਿ ਦਿਉ ਯਾਰ ਆਪਾਂ ਨੂੰ ਵੀ ਰੋਜ਼ ਰੋਜ਼ ਚੰਗਾ ਨਹੀਂ ਲੱਗਦਾ ਐਵੇਂ ਪਿਛਲੀ ਵਾਰੀ ਵੀ ਗੱਲ ਹੋ ਗਈ ਸੀ ਕਿਸੇ ਦੀ ਹੁਣ ਦੁਬਾਰਾ ਆਪਾਂ ਕਿਸੇ ਦੀ ਗੱਲ ਨਹੀਂ ਕਰਨੀ ਜੇ ਕਿਸੇ ਨੂੰ ਸ਼ਰਮ ਹੋਊਗੀ ਆਪੇ ਹਟ ਜੂਗੀ ਅੱਗੇ ਤੁਹਾਡੀ ਮਰਜ਼ੀ ਆ ਅਤੇ ਬਾਕੀ ਤੁਸੀਂ ਬੜਾ ਜ਼ਿਆਦਾ ਇੱਜ਼ਤ ਮਾਣ ਦਿੱਤਾ ਪਿਛਲੇ ਵਲੌਗ ਨੂੰ ਵੀ ਬੜਾ ਪਿਆਰ ਕੀਤਾ ਅਤੇ ਸਬਸਕ੍ਰਾਈਬਰ 1 ਲੱਖ ਕਰਾ ਦਿਉ 1 ਲੱਖ ਸਬਸਕ੍ਰਾਈਬਰ 'ਤੇ ਤੁਹਾਨੂੰ ਪਤਾ ਹੀ ਆ 13 ਪ੍ਰੋ ਮੈਕਸ ਆਪਾਂ ਕਿਹਾ ਸੀਗਾ ਅਤੇ ਉਹੜਾ ਤੁਹਾਨੂੰ ਕਿਹਾ ਸੀ ਨਾ ਸੋਹਣੇ ਸੋਹਣੇ ਕਮੈਂਟ ਕਰਨੇ ਆ ਉਹ ਸੋਹਣੇ ਸੋਹਣੇ ਵਿੱਚ ਇਕੱਲਾ ਸੋਹਣੇ ਸੋਹਣੇ ਨੇ ਲਿਖਣਾ ਹੈਗਾ ਗੱਲਾਂ ਵਧੀਆ ਜਿਹੀਆਂ ਲਿਖ ਦਿਓ ਕੋਈ ਹੁਣ ਗੱਲਾਂ ਵਧੀਆ ਵੀ ਨਾ ਲਿਖੀ ਜਾਇਓ ਤੁਹਾਨੂੰ ਪਤਾ ਹੀ ਯਾਰ ਕੀ ਸੋਹਣੇ ਕਮੈਂਟ ਕੀ ਹੁੰਦੇ ਆ ਬਾਕੀ ਵਧੀਆ ਵਧੀਆ ਕਮੈਂਟ ਕਰਿਓ ਲਵ ਯੂ ਆ ਅਤੇ ਮਿਲਦੇ ਹਾਂ ਕਿਸੇ ਵਧੀਆ ਜਿਹੀ ਵੀਡੀਓ ਦੇ ਨਾਲ ਅਤੇ ਵਧੀਆ ਜਿਹੇ ਟੋਪਿਕ ਦੇ ਨਾਲ ਅਤੇ ਗੱਲਾਂ ਹੋ ਗਈਆਂ ਅਗਲੀ ਵਾਰ ਨੂੰ ਸਾਰੀਆਂ ਆਪਣੀਆਂ ਆਪਾਂ ਕਿਸੇ ਦੀ ਗੱਲੇ ਨਹੀਂ ਕਰਨੀ ਜੇ ਲੋਕਾਂ ਨੂੰ ਨਹੀਂ ਸ਼ਰਮ ਹੈਗੀ ਆਪਣੇ ਘਰ ਦੀ ਇੱਜ਼ਤ ਰੋਲਣੀ ਉਹਨਾਂ ਨੇ ਰੋਲੀ ਜਾਣ ਆਪਾਂ ਕੀ ਲੈਣਾ ਦੇਣਾ ਯਾਰ ਸਾਡਾ ਕਿਹੜਾ ਕੋਈ ਵੈਰ ਹੈ ਵੀ ਕਹਿਣ ਨੂੰ ਗੱਲਾਂ ਬਣ ਗਈਆਂ ਇੱਧਰ ਉੱਧਰ ਤੁਹਾਨੂੰ ਪਤਾ ਹੀ ਹੈ ਕੀ ਲਵ ਯੂ ਸਾਰਿਆਂ ਨੂੰ ਬਾਬਾ ਜੀ ਚੜ੍ਹਦੀ ਕਲਾ 'ਚ ਰੱਖਣਾ